चक लो भोगते कहो चल ठीक है भी आ जाओ हूँ बहुत दिन हो गए वो चल लग जाता टाइम फिर दुखते सुखते कोई नहीं मिट्टी की गल बैठे रहन दे यार। पर एवं बैठे रहन दे हूँ कल ही है घरे अपन तो बाहर अंदर जाना पैंदा वो यार कली तो हैगी आ हुण कम धंधा भी नहीं कोई बड़ा फिर मैंबर कौन करे होर। चल चल ठीक है यार चल कोई नहीं आओ आ गए आउणी सी जो याद करिए इन्हां नूं आउंदे पे आ गए। हाँ पता जी दिन जे वाली ला जांदे बेटी चली बस लग ही गया टाइम मैं भो तो बाद ही जावांगे बारी बारी आउण नाल। मनिंदर पानी लै गया बेबे ते भाई अर्गे आ गए नहीं की गल हो गई सी होना की है पुत नशे करदा सीगा बथेरा रोकिया सारिया ने कहा नशे दा तां किसे दी गल माड़ा ही है नतीजा नशे दा ताई दा तेरे नाल मत्था मार दिया क्यों टक्कर मार दिया एडे एडे जवाक एडे एडे रोंदे नहीं देखे गए यार मेरे नाल कंपेयर कर दिनो हरेक नूं जे मर जे कोई ओए फिर हुण तां तू वी तां उसे राह ते ही आ होर तैनूं क्यों कहने आ आ लाडी तों तेरे चंगे नूं कहने आ कोले रहिंदा मेरे हफ्ता हो गया लाडी तों कुछ नहीं बई कुछ नहीं खांदा पींदा हुण इह जिद्दे दी ना गल करीए ना वी नशा छड्ड दे फिर तेरा ब्याह हो जाऊगा ओदे तां इह नशे नूं टच वी नहीं करिया घर ही तां रहिंदा गा आ मनिंदर नूं पुछ लो। मैनू की पुछ लो ड्रामे कर दियो मेरे अगे क्यों छड्डिया वीरे नशे करदे आ आ कल लैके गया से इहनू बाहर ते जदों आया ना ते तू बोलिया जांदा सीगा ते अखां वी दे लाल लाल सिंह आ ओ तैनू मैं इक वारी तैनू मैं 50 ही गल कहीती वी असीं कम करके आए सी रेता मिट्टी पै गया अख दे विच तू सुन लिया कर क्यों राजपाल ते उंगल चकदियां बार बार तू इह तां यार हर वक्त नैगेटिव ही सोचणगे बस जिन्ना मर्जी सफाई दे ला तू ओही तां मैं कहिंदा माती खिच्ची पिछे तेरे भरा नूं वी यकीन दिवाता सी हुण तैनू वी नहीं यकीन हुंदा। मेरी गल सुन राजपाल तैनू बाहर जाण दी की लोड़ आ तू आ चुप करके घरे बैठा रह करी बैठा ना बाहर तां बाड़े च गए सीगे कम करन वास्ते सब्जी ला देंगे। ओ बेबे इह तां एवें मारी जांदी आ नशा राजपाल ने छड़ता हुण सब्जी लाई आ उधर सब्जी वा बाई तां तेरे नाल जा वड़िया 7-8 दिन हो गए तुहानूं उत्थे जा के बैठिया नूं हुण मैं तां कम्म कराणा सी इत्थों लैणा सी कम्म इत्थे घरे पिया मैनूं नहीं चलिया गया मैं नाल लै गया इक गल दी रटा लाई बैठा बस नशा करदा यार किते होर वी गल मेरी गल जदों इह नशा करदा सी उदों लूस वी गए सी ते हुण देख लो किहे गल सुण मेरी ਇਹ ਦਾਈਆਂ ਤੋਂ ਢਿੱਡ ਨਹੀਂ ਲੁਕਦੇ ਹੁੰਦੇ ਉਹ ਨਾਈਆਂ ਨੂੰ ਵਾਲ ਮੂਹਰੇ ਡਿੱਗਣਗੇ ਅਸੀਂ ਤਾਂ ਇਸ ਗੱਲਾਂ ਨੂੰ ਰੋਨੇ ਆ ਆ 8 ਦਿਨ ਹੋ ਗਏ ਤਾਂ ਇਹਨੂੰ ਦੇਖੀ ਜਾਂਦੇ ਨੇ ਉਹ ਜਵਾਕਾਂ ਦਾ ਕੀ ਕਸੂਰ ਸੀ ਮੈਨੂੰ ਐਂ ਤਾਂ ਦੱਸ ਦਿਓ ਨਿੱਕੇ ਨਿੱਕੇ ਜਵਾਕ ਆ ਗਏ ਗਾਹਾਂ ਉਹਦੀ ਵੀ ਕਿੰਨੀ ਕੁ ਉਮਰ ਆ ਵਿਚਾਰੀ ਦੀ ਹੈ ਉਹ ਕਿਵੇਂ ਉਹੀ ਗੱਲ ਉਹਨਾਂ ਨੂੰ ਪਾਲੂਗੀ। ਉਹ ਬੇਬੇ ਉਹ ਤਾਂ ਫਿਰ ਉਹ ਨਸ਼ਾ ਕਰਨ ਵਾਲੇ ਨੂੰ ਸੋਚਣਾ ਚਾਹੀਦਾ ਸੀ ਜਦੋਂ ਉਹਨੇ ਨਹੀਂ ਸੋਚਿਆ ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਆ ਇਹਨੂੰ ਸਮਝਾਇਆ ਇਹ ਸਮਝ ਗਿਆ ਹੁਣ ਇਹ ਜਾਂਦਾ ਨਹੀਂ ਉਸ ਰਾਹ ਤੇ ਬਸ ਠੀਕ ਹੈ ਗੱਲ ਉਹ ਵਧੀਆ ਰਹੂਗਾ ਨਾ ਜਾਊਗਾ ਤਾਂ ਹੀ ਟੱਕਰਾਂ ਹੋਰ ਅਸੀਂ ਕੀ ਕਹਿੰਦੇ ਆਹੀਂ ਅਸੀਂ ਸਮਝਾਈ ਜਾਂਦੇ ਆ ਵੀ ਭਾਈ ਚੱਲ ਠੀਕ ਆ ਜਿਹੜਾ ਕੁਝ ਹੋ ਗਿਆ ਗਲਤੀਆਂ ਹੋ ਜਾਂਦੀਆਂ ਹੁਣ ਤਾਂ ਸੁਧਰ ਜਾ ਕੋਈ ਘਰ ਵੱਜ ਜਾਊਗਾ ਚਾਹ ਵੀ ਘਟਾਤੀ ਯਾਰ ਮੈਂ ਤਾਂ ਹੁਣ ਇਸ ਗੱਲ ਦੇ ਮਾਰੇ ਨੇ ਬੇਬੇ ਚੱਲ ਮੈਨੂੰ ਭੁਲੇਖਾ ਲੱਗ ਗਿਆ ਹੋਊਗਾ ਹੈ ਮੇਰੇ ਭਰਾ ਨੇ ਮੈਨੂੰ ਪਾਸੇ ਹੋ ਕੇ ਗੱਲ ਕਹੀ ਹੈ ਵੀ ਰਾਜਪਾਲ ਨਸ਼ੇ 'ਚ ਲੱਗਦਾ ਮੈਨੂੰ ਦੱਸ ਉਹਨੂੰ ਭੁਲੇਖਾ ਕਿਵੇਂ ਲੱਗ ਸਕਦਾ ਉਹਨੂੰ ਪਰਖੀ ਹੈ ਨਹੀਂ ਬੰਦੇ ਦੀ ਭੁਲੇਖਾ ਤਾਂ ਲੱਗੂਗਾ ਹੀ ਜਦੋਂ ਹੁਣ ਸਾਰਾ ਦਿਨ ਤੂੰ ਦਿਮਾਗ 'ਚ ਉਹਨਾਂ ਦੇ ਭਰੀ ਜਾਂਦੀ ਆ ਫੋਨ ਕਰਤਾ ਚੱਲ ਵੀ ਮੈਨੇ ਨਸ਼ਾ ਕਰ ਲਿਆ ਐਂ ਕਰਤਾ ਹਰਪ੍ਰੀਤ ਨੂੰ ਐਂ ਕਰ ਦੋ ਇਹ ਕਰ ਦੋ ਉਹ ਕਰ ਦੋ ਜੇ ਸਾਰਾ ਦਿਨ ਹੀ ਤੂੰ ਉਹ ਕੁਛ ਕਰੀ ਜਾਂਦੀ ਆ ਫਿਰ ਉਹਦਾ ਸ਼ੱਕ ਕਰਨਗੇ ਹੀ ਇੱਕ ਗੱਲ ਹੀ ਦਿਮਾਗ 'ਚ ਘਾਹ ਫੂਸ ਭਰਿਆਗਾ ਇੱਕ ਗੱਲ ਹੀ ਰਿਕਾਰਡ ਕਰੀ ਜਾਂਦੇ ਆ ਯਾਰ ਹਰ ਵਕਤ ਚੱਲ ਕੋਈ ਨਹੀਂ ਮਨਿੰਦਰ ਤੂੰ ਵੀ ਮਾੜੀ ਮੋਟੀ ਜਨਾਜ਼ ਦਰਾ ਦਾ ਕੋਈ ਗੱਲ ਨਹੀਂ ਆਪਾਂ ਵੇਖਦੇ ਆ ਹਜੇ ਟਾਈਮ ਪਿਆਗਾ ਬਸ ਮੰਮੀ ਆਹੀ ਤਾਂ ਡਰ ਆ ਵੀ ਟਾਈਮ ਪਿਆ ਥੋੜਾ ਟਾਈਮ ਰਹਿ ਗਿਆ ਮੈਨੂੰ ਕੀ ਪਤਾ ਲੱਗਦਾ ਹੁਣ ਕੀ ਕਰਦੇ ਕੀ ਨਹੀਂ ਉਹ 15 ਦਿਨ ਟੱਪ ਗਏ ਠੀਕ ਹੈ ਤੇ ਪਿੱਛੇ ਦਿਨ ਰਹਿ ਗਏ ਮਤਲਬ 28-29 ਮੈਂ ਤਾਂ ਸਹੀ ਗੱਲ ਦੱਸਦੀ ਉਦੋਂ ਬਾਅਦ ਵਿੱਚ ਜਦੋਂ ਇਹਨੇ ਕੁਛ ਨਾ ਖਾਦਾ ਤਾਂ ਵਿਆਹ ਕਰਵਾ ਕੇ ਲੈ ਕੇ ਆਵਾਂਗੇ ਬਾਹਲਾ ਨਾ ਬੋਲੀ ਤੈਨੂੰ ਮੇਰੇ ਤੇ ਤਾਂ ਯਕੀਨ ਆਣਾ ਐਵੇਂ ਤਾਂ ਨਹੀਂ ਗੱਪ ਮਾਰਦਾ ਮੈਂ ਆ ਦੇਖ ਲੈ ਬਾਈ ਅੱਖਾਂ 'ਚ ਘੱਟਾ ਪਾਉਂਦੇ ਆ ਇਹਨਾਂ ਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਉਹ ਤੁਸੀਂ ਤਾਂ ਬਾਈ ਸਾਰੇ ਇੱਕੋ ਜਿਹੇ ਹੋਏ ਪਏ ਹੋ ਕੰਜਰਾਂ ਵਰਗੇ ਹੋ ਗਏ ਇਹਨਾਂ ਨਾਲ ਮੱਥਾ ਮਾਰੀ ਚੱਲ ਇਹ ਨਹੀਂ ਗੱਲ ਸੁਣਦੇ ਤੂੰ ਲੱਗੇ ਨਹੀਂ ਨਾ ਤੁਹਾਨੂੰ ਕੋਈ ਆਏ ਸੰਗ ਸ਼ਰਮਾ ਵੀ ਬੰਦਾ ਕੋਈ ਦੁੱਖ ਦੇ ਸੁੱਖ ਦੇ ਆਇਆ ਕੋਈ ਚਾਹ ਨਹੀਂ ਪਾਣੀ ਨਹੀਂ ਆਉਂਦਿਆਂ ਨੇ ਫੇਰ ਝੱਜੂ ਪਾ ਲਿਆ ਪਰ ਅਸੀਂ ਕਿਹੜਾ ਕੋਈ ਗਲਤ ਗੱਲ ਕਰਦੇ ਆ ਬਈ ਮੇਰੀ ਗੱਲ ਸੁਣ ਲੈ ਹੁਣ ਇਹਦੇ ਵਿਆਹ ਦੀ ਗੱਲ ਚੱਲੀ ਜਾਂਦੀ ਆ ਮੈਂ ਬਹਿ ਗਿਆ ਤੇਰਾ ਹੋਇਆ ਨਹੀਂ ਹੁਣ ਜੇ ਇਹਦਾ ਹੋ ਜਾਊਗਾ ਮੈਂ ਤਾਂ ਇਹਦੇ ਵਾਸਤੇ ਕਹਿਣਾ ਕੋਈ ਬਾਅਦ ਉਹ ਹੋ ਜਾਊਗਾ ਮੇਰੇ ਕੋਲ ਤਾਂ ਗੱਲ ਸਿੱਧੀ ਆ ਬੇਬੇ ਬੈਠੀ ਆ ਭਾਈ ਮੈਂ ਤਾਂ ਕਿਸੇ ਦੀ ਧੀ ਡੋਬ ਕੇ ਰਾਜੀ ਨਹੀਂ ਮੈਂ ਜਿਹੜਾ ਕੋ ਦੇਖ ਕੇ ਆਇਆ ਨਾ ਮੈਥੋਂ ਨਹੀਂ ਭਾਈ ਐਵੇਂ ਬਰਦਾਸ਼ਤ ਹੋਣਾ ਸਵੇਰ ਨੂੰ ਇੱਥੇ ਇਹਦੇ ਰੁਲਦੇ ਫਿਰਨਗੇ ਜਾਂ ਤਾਂ ਬੰਦਾ ਬਣ ਕੇ ਲੀਹ ਤੇ ਆ ਜੇ ਠੀਕ ਆ ਤੇ ਨਹੀਂ ਆਪਣੇ ਤਾਂ ਹੱਥ ਖੜੇ ਆ ਆਪਦਾ ਆਪੇ ਦੇਖੋ ਫਿਰ ਨਹੀਂ ਕਿਵੇਂ ਆਇਆ ਜਾਊਗਾ ਟਰੈਕ ਤੇ ਹੁਣ ਫਿਰ ਤੁਸੀਂ ਦੱਸ ਦਿਓ ਟਰੈਕਾਂ ਟਰੁਕਾਂ ਦਾ ਤਾਂ ਮੈਨੂੰ ਪਤਾ ਨਹੀਂ ਜਿਹੜੀ ਗੱਲ ਬੰਦਿਆਂ ਵਾਲੀ ਆ ਉਹ ਕਰ ਲਾ ਜੇ ਤਾਂ ਰਾਹ ਪੈਣਾ ਤਾਂ ਦੱਸਦੇ ਨਹੀਂ ਪੈਣਾ ਭਾਈ ਤੇਰੀ ਮਰਜ਼ੀ ਆ ਉਹ ਬਾਈ ਯਾਰ ਤੁਸੀਂ ਐਂ ਬੋਲੀ ਜਾਂਦੇ ਹੋ ਗੱਲ ਤਾਂ ਸੁਣ ਲਓ ਵੀ ਜਦੋਂ ਤੁਹਾਨੂੰ ਇਹ ਤੇ ਨਹੀਂ ਯਕੀਨ ਮੇਰੇ ਤੇ ਤਾਂ ਯਕੀਨ ਆ ਇਹ ਨਸ਼ਾ ਕਰਦਾ ਮੈਂ ਤਾਂ ਨਹੀਂ ਕਰਦਾ ਮੈਂ ਕਹੀ ਜਾਂਦਾ ਮੈਨੇ ਛੱਡਤਾ ਛੱਡਤਾ ਇੱਕ ਗੱਲ ਮੈਂ ਵੀ ਪਏ ਪਏ ਹਾਂ ਯਾਰ ਤੁਸੀਂ ਹੁਣ ਬੰਦਾ ਹੁਣ ਦੱਸੋ ਤੁਹਾਨੂੰ ਕਿਹੜੇ ਰੋਡ ਤਸੱਲੀ ਕਿਵੇਂ ਹੋਊਗੀ ਐਵੇਂ ਬਿਨਾਂ ਗੱਲ ਤੋਂ ਤੁਸੀਂ ਰੋਜ਼ ਇੱਕ ਹੀ ਗੱਲ ਤੁਹਾਡੇ ਕੋਲੇ ਯਾਰ
जो तुम बार बार वो गल करते हो ना तेन मैं बीयर समझाया जो तो छी बैठा वो गल करी जाऊंगे जाके होर करूगा फिर दिमाग चाह ही होगा बिना तो आई भी नशा ही करता था करके दिखा मैं फिर शायद तो नहीं देनी छी बैठा आपके मारे ने छे अपने मारे ने तो नहीं छाया मैं पिछे मैं जावड़ा मैं फिर नशा करवा लिया यकीन तो है नी तेन मेरे साले मेरे सिरी रलोगे देख ही जायो जो लक्षण है ਭੁੱਖੇ ਮਰਦੇ ਲੱਛਣ ਦਾ ਤੁਹਾਡੇ ਆਪਦੇ ਆ ਦੂਜੇ ਦਾ ਨਹੀਂ ਦੋਸ ਕਰੀ ਜਾਂਦਾ ਇਹ ਜਮਾ ਨੀ ਕੋਈ ਚੜੀ ਲੱਖੀ ਦੀ ਨੀ ਹੈਗੀ ਜਮਾ ਇਹਨਾਂ ਨੂੰ ਨਾ ਬੰਦੇ ਦਾ ਦੁੱਖ ਦਾ ਸੁੱਖ ਦਾ ਦੇਖਣਾ ਨਾ ਕੋਈ ਮੂਡ ਦੇਖਣਾ ਵੀ ਕਹੇ ਜਾ ਕੁਛ ਆ ਉਹ ਬਾਗੇ ਲੈ ਹੁਣ ਇਹਦੇ ਆਪ ਨੁਕਸਾਨ ਜਾਣਦਾ ਇਹ ਹੋਰ ਤਾਂ ਕੋਈ ਕਰਤੂਤ ਜਾਣਦਾ ਨੀ ਭਾਈ ਇਹਨੂੰ ਤਾਂ ਕੁਛ ਨੀ ਆਉਂਦਾ ਗਾ ਆਹੀ ਕੁਛ ਕਰਦਾ ਗਾ ਆਹੀ ਪਹਿਲਾਂ ਉਹਦੇ ਕਿਹਾ ਉਹਦੇ ਭੱਜ ਗਿਆ ਕਿੰਨੇ ਦਿਨ ਉਹਦੇ ਨੀ ਆਇਆ ਗਾ ਉਹ ਮੈਂ ਤਾਂ ਕਹਿੰਦਾ ਰੱਸਾ ਲਾਹੋ ਪਰੇ ਐਵੇਂ ਕਿਉਂ ਕਿਸੇ ਦਾ ਧੀ ਪੁੱਤ ਡੋਪਣਾ ਇਹ ਸਾਰੀ ਉਮਰ ਨੀ ਬੰਦਾ ਬੰਦਾ ਮੈਨੂੰ ਪਤਾ ਇਹਦਾ ਸਹੀ ਗੱਲ ਹੈ ਕਾਲੇ ਮੇਰਾ ਤਾਂ ਆਪ ਆ ਦੇਖ ਕੇ ਨਾ ਹੁਣ ਇੰਨੇ ਦਿਨਾਂ ਦਾ ਉੱਥੇ ਤੇ ਐ ਮਨ ਹੋਇਆ ਪਿਆ ਕਿਉਂ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਖਰਾਬ ਕਰਨੀ ਹੈਗੀ ਹਰ ਵਕਤ ਇੱਕੋ ਹੀ ਰਟਣ ਲਈ ਬੈਠਿਆ ਨਸ਼ਾ ਕਰਦਾ ਹੁਣ ਮੈਂ ਛੱਡਦਾ ਵੀ ਹੈਨੀਗਾ ਤੇ ਆਪਦੀ ਪਗਾਉਂਦਿਆ ਓ ਯਾਰ ਛੱਡਦਾ ਕਿਉਂ ਨਹੀਂ ਰਾਜਪਾਲ ਯਾਰ ਦੱਸ ਤੈਨੂੰ ਮੈਂ ਛੱਡਣ ਨੂੰ ਕਿਹਾ ਹੀ ਤੂੰ ਮਗਰ ਫੇਰ ਆ ਗਿਆ ਯਾਰ ਕਿਉਂ ਫਿਰ ਗੱਲ ਤੇ ਯਾਰ ਤੂੰ ਰੋਸੇ ਦਿਖਾਉਣਾ ਉਧਰ ਹੀ ਉਧਰ ਰੁੱਸ ਕੇ ਭੱਜ ਗਿਆ ਜੋ ਤੇਰੀ ਸਾਈਡ ਮੈਂ ਲਈ ਜਾਣਾ ਤੈਨੂੰ ਮੈਂ ਕਹੀ ਜਾਣਾ ਵੀ ਕੋਈ ਗੱਲ ਨਹੀਂ ਬਈ ਕੋਈ ਗੱਲ ਨਹੀਂ ਵੀ ਨਹੀਂ ਕਰਦਾ ਨਸ਼ਾ ਉਹ ਤੈਨੂੰ ਤਾਂ ਕੁਛ ਕਿਹਾ ਹੀ ਨਹੀਂ ਉਹਨਾਂ ਨੇ ਬੋਲੀ ਤਾਂ ਮੈਨੂੰ ਜਾਂਦੇ ਆ ਉਹ ਐਂ ਤਾਂ ਨਹੀਂ ਹੁੰਦਾ ਹੁਣ ਯਾਰ ਬੰਦਾ ਵੀ ਹਰ ਵਕਤ ਨਸ਼ਾ ਹੀ ਕਰੀ ਜਾਊਗਾ ਬੰਦੇ ਹੋਰ ਵੀ ਜ਼ਿੰਦਗੀ ਹੁੰਦੀ ਆ ਦੇਖਣ ਵਾਲੀ ਉਹ ਫਿਰ ਸਿਸਟਮ ਤਾਂ ਤੈਨੂੰ ਸਮਝਣਾ ਪੁੱਤਰਾ ਸਰਕਲ ਉਹਨਾਂ ਨੇ ਤਾਂ ਹੀ ਘਟਾਇਆ ਵੀ ਚੱਲ ਆਸੇ ਪਾਸੇ ਨਾ ਜਾਊਗਾ ਬਈ ਤੇ ਨਾ ਨਸ਼ੇ ਕਰੂਗਾ ਗੱਲ ਕਿੰਨੀ ਕਾ ਮਹੀਨੇ ਡੇਢ ਮਹੀਨੇ ਦੀ ਉਹ ਤੇਰਾ ਵਿਆਹ ਹੋ ਗਿਆ ਉਦੋਂ ਜਿੱਥੇ ਮਰਜ਼ੀ ਤੁਰਿਆ ਫਿਰ ਅਸੀਂ ਕੀ ਲੈਣਾ ਦੇਣਾ ਤੇਰੇ ਤੋਂ ਉਹ ਵਿਆਹ ਤਾਂ ਮੈਂ ਕਰਾਈ ਹੀ ਲਊਗਾ ਜੋ 6 ਮਹੀਨੇ ਹੋ ਗਏ ਗੱਲ ਕਰੀ ਜਾਣਾ ਫੋਨ ਤੇ ਉਹ ਫਿਰ ਉਹੀ ਤਾਂ ਤੈਨੂੰ ਮੈਂ ਕਹਿੰਦਾ ਨਾ ਵੀ ਹੁਣ ਆਪਣੇ ਹੱਥ ਵਿੱਚ ਆ ਇੱਕੋ ਆਪਣੇ ਨਾਲ ਦੇਖ ਲਾ ਉਹਨੇ ਉਹਨੂੰ ਤਾਂ ਕੀ ਕਹਿਣਾ ਸੀ ਵੀ ਬਈ ਇਹਨੇ ਛੱਡਤਾ ਉਹ ਤਾਂ ਸਿਆਣਾ ਬਣੀ ਜਾਂਦਾ ਉੱਥੇ ਜਾ ਕੇ ਭੋਗ ਤੇ ਆਇਆ ਜਦੋਂ ਪਹਿਲਾਂ ਉਸੇ ਨੂੰ ਪਾਉਣਾ ਪਊਗਾ ਕੈਂਠਾ ਜੋ ਗੱਲਾਂ ਹੀ ਬੁੜੀਆਂ ਹੋਈਆਂ ਕਰਦਾ ਉਹ ਤਾਂ ਯਾਰ ਹੁਣ ਕਮਾਲ ਯਾਰ ਉਹਦੀ ਵੀ ਗੱਲ ਠੀਕ ਆ ਹੁਣ ਉੱਥੇ ਦੇਖ ਕੇ ਆਇਆ ਭੋਗ ਤੇ ਉਹ ਜਿਹੜਾ ਮੁੰਡਾ ਨਸ਼ੇ ਦੇ ਨਾਲ ਮਰਿਆ ਉਹਦਾ ਪਰਿਵਾਰ ਰੋਲਦਾ ਹੋਊਗਾ ਉਹ ਤਾਂ ਤੈਨੂੰ ਸਿਆਣੀ ਗੱਲ ਹੀ ਕਹਿੰਦਾ ਪਰ ਉਹਨੂੰ ਐਂ ਵੀ ਮੰਨਣਾ ਚਾਹੀਦਾ ਵੀ ਮੇਰਾ ਭਰਾ ਹੈਗਾ ਵੀ ਮੈਂ ਕੀ ਗੱਲਾਂ ਕਰੀ ਜਾਂਦਾ ਅਕੇਲਾ ਛੱਡਦਾ ਨਹੀਂ ਗਾ ਇਸ ਗੱਲਾਂ ਦੇ ਰਾਸਤੇ ਦੂਰ ਆ ਕਮਾਲ ਆ ਯਾਰ ਲੈ ਉਹ ਯਾਰ ਐਂ ਤਾਂ ਹੁਣ ਰੋਜ਼ 2000 ਬੰਦਾ ਮਰ ਜਾਂਦਾ ਹੁਣ ਦੱਸ ਹੁਣ ਹਰੇਕ ਬੰਦਾ ਐਂ ਤਾਂ ਨਹੀਂ ਵੀ ਨਸ਼ਾ ਕਰਕੇ ਮਰੂਗਾ ਯਾਰ ਗਲਤ ਨਸ਼ੇ ਕਰਦੇ ਹਾਂ ਤੂੰ ਗਲਤ ਤਾਂ ਕਰਦਾ ਨਹੀਂ ਕੋਈ ਭੁੱਕੀ ਖਾਣਾ ਮੈਂ ਤਾਂ ਕੋਈ ਦੇਖਿਆ ਨਹੀਂ ਕਦੇ ਭੁੱਕੀ ਨਾ ਵੀ ਮਰਦਾ ਯਾਰ ਹੁਣ ਤਾਂ ਸਾਰਾ ਕੁਝ ਹੀ ਛੱਡੀ ਬੈਠੇ ਆ ਚਾਹ ਵੀ ਨਹੀਂ ਪੀਂਦੇ ਯਾਰ ਪੂਰੀ ਟਾਈਮ ਤੇ ਉਹ ਫਿਰ ਉਹਨੂੰ ਵੀ ਸਮਝਾਉਣੀ ਵਾਲੀ ਗੱਲ ਆ ਇਹ ਚਲ ਉਹ ਅਗਲੀ ਕਹਿ ਦਿੰਦੀ ਆ ਚਲ ਉਹਦੇ ਨਹੀਂ ਬਈ ਮਨ ਨੂੰ ਗੱਲ ਜਾਂਦੀ ਬਾਕੀ ਆਪਣੀ ਵੀ ਗੱਲ ਗਲਤ ਆ ਭੁੱਕੀ ਖਾ ਕੇ ਗੱਲ ਜਾੜਿਆ ਆਪਾਂ ਨੂੰ ਕੀ ਪਤਾ ਸੀ ਵੀ ਉਹਦਾ ਭਰਾ ਆਇਆ ਬੈਠਾ ਹੋਊਗਾ ਉੱਥੇ ਉਹਨੇ ਦੇਖ ਲਿਆ ਮਾੜਾ ਮੋਟਾ ਚੱਲ ਮਾੜਾ ਮੋਟਾ ਤਾਂ ਚੱਲਦਾ ਹੁੰਦਾ ਆਪਾਂ ਉਹਨੂੰ ਤਾਂ ਪਰਖੀ ਨਹੀਂ ਸ਼ੋਈ ਨਹੀਂ ਹੋਇਆ ਜਦੋਂ ਮੈਂ ਤੇਰੀ ਸਪੋਰਟ ਲਈ ਜਾਂਦਾ ਵੀ ਕੋਈ ਨਾ ਸਾਡੇ ਲਈ ਵੀ ਮੈਂ ਹੈਗਾ ਵੀ ਤੇਰਾ ਵਿਆਹ ਵੀ ਕਰਾਉਂਗਾ ਤੇਰਾ ਨਸ਼ਾ ਪੱਤਾ ਵੀ ਤੇਰਾ ਸ਼ੀਰ ਨਹੀਂ ਟੁੱਟਣ ਦਿੰਦਾ ਫਿਰ ਦੱਸ ਟੈਨਸ਼ਨ ਕਿਹੜੀ ਗੱਲ ਦੀ ਆ ਉਹ ਟੈਨਸ਼ਨ ਤਾਂ ਐ ਯਾਰ ਹੁਣ ਇੱਕ ਗੱਲ ਹੀ ਵਾਰ-ਵਾਰ ਦਿਮਾਗ ਭਾਣਾ ਪਾਗਲ ਹੋਇਆ ਪੈ ਰਿਹਾ ਇਹਨਾਂ ਦੀਆਂ ਸੁਣ-ਸੁਣ ਕੋਈ ਹੋਰ ਕੰਮ ਦੀ ਗੱਲ ਵੀ ਕਰ ਲੈਣ ਕੋਈ ਯਾਰ ਮੈਂ ਸਮਝਦਾ ਬਈ ਕਿਉਂਕਿ ਤੇਰਾ ਹੁਣ ਸਰਕਲ ਬਾਹਰੋਂ ਸਾਰਾ ਘਟਾਦਾ ਜਾਣਾ ਆਉਣਾ ਰਹਿਣਾ ਹਰੇਕ ਬੰਦੇ ਦੇ ਨਾਲ ਹੀ ਤੇਰਾ ਤੂੰ ਘਰੇ ਰਹਿਣਾ ਮਾੜਾ ਮੋਟਾ ਦਿਮਾਗ ਖਰਾਬ ਹੋ ਹੀ ਜਾਂਦਾ ਗਾ ਪਰ ਕੋਈ ਨਾ ਕਿੰਨੇ ਕੁ ਦਿਨ ਦੀ 15 ਦਿਨ ਦਾ ਟੱਪ ਕੇ ਆ ਰਹਿ ਗਏ 20-22 ਦਿਨ ਇਹ ਹੋਰ ਕੱਢ ਲੈ ਯਾਰ ਉਹ ਕੱਢੀ ਜਾਂਦੇ ਆ ਦਿਨ ਤਾਂ ਕੱਢਣ ਵੀ ਦੇਣ ਟੌਰਿਆਂ ਵਾਲੇ ਨਹੀਂ ਕੱਢਣ ਦਿੰਦੇ ਸਿਸਟਮ ਨਹੀਂ ਸਮਝਾਉਂਦਾ ਯਾਰ ਚਾਹੁੰਦੇ ਕੀ ਆ ਚਾਹੁੰਦੇ ਨਹੀਂ ਜਦੋਂ ਉਹਨਾਂ ਨੂੰ ਕਹੇਤਾ ਨਾਲੇ ਐ ਨਹੀਂ ਪਤਾ ਬੀਵੀ ਕੋਈ ਗਲਤ ਸਟੈਪ ਚੱਕ ਜੇ ਗਲਤ ਚੱਕ ਲੈ ਫਿਰ ਕੀ ਪੂਛ ਫੜ ਲੈਣਗੇ ਉਹੀ ਤਾਂ ਗੱਲ ਆ ਯਾਰ ਵਾਰੀ ਵਾਰੀ ਐਸ ਲੁੱਟ ਤਾਂ ਬੰਦਾ ਮਰਦਾ ਫਿਰ ਅਗੇ ਕਹਿੰਦੇ ਆ ਨਸ਼ੇ ਨਾਲ ਮਰ ਗਿਆ ਖਜਾਊ ਤਾਂ ਇਹਨਾਂ 'ਚ ਫੇਰ ਮਰਦਾ ਉਹ ਚੱਲ ਮੇਰੀ ਗੱਲ ਸੁਣੋ ਨਾ ਆਪਾਂ ਚੱਲਦੇ ਹਾਂ ਜਾ ਕੇ ਮਾੜਾ ਮੋਟਾ ਤੂੰ ਬੇਬੇ ਨਾਲ ਗੱਲਬਾਤ ਕਰ ਲਾ ਬੇਬੇ ਨੂੰ ਸਮਝਾ ਦੇ ਸਾਰੀ ਗੱਲ ਯਾਰ ਵੀ ਆਹ ਚੀਜ਼ ਆ ਬੇਬੇ ਮੈਂ ਗੱਲ ਕਰਨੀ ਆ ਮੈਂ ਵਿਆਹ ਕਰਾਉਂਗਾ ਵੀ ਉਹਦੇ ਨਾਲ ਤੇ ਮੈਂ ਨਸ਼ਾ ਵੀ ਛੱਡੀ ਬੈਠਾ ਹੁਣ ਤੁਹਾਨੂੰ ਕਿਹੜਾ ਦੀਨਾ ਨਹੀਂ ਯਾਰ ਤੁਸੀਂ ਕਿਹੜਾ ਅੰਨੇ ਹੋ ਆ ਕੇ ਮੈਨੂੰ ਬੋਲਣ ਲੱਗ ਗਏ ਕਹੇ ਹੁਣ ਯਾਰ ਮੈਂ ਕਿੰਨੀਆਂ ਕਿਸ ਫੰਗਾਂ ਦੀ ਜਮਾ ਯਾਰ ਸਫਾਈ ਦੇਣ ਦੀ ਲੋੜ ਨਹੀਂ ਹੈਗੀ ਜਦੋਂ ਤੇਰੇ ਨਾਲ ਮੈਂ ਆ ਸਫਾਈ ਦੇਣ ਨੂੰ ਤਾਂ ਮੈਂ ਹੀ ਹੈਗਾਗਾ ਪਈਆਂ ਤਾਂ ਮੈਂ ਹੀ ਦੇਈ ਜਾਊਂਗਾ ਤੇਰੀਆਂ ਉਹ ਸੁਣ ਵੀ ਫਿਰ ਗੱਲ ਉਹ ਤਾਂ ਆਪ ਮਤੇ ਬੰਦੇ ਆ ਯਾਰ ਯਾਰ ਅਗਲਾ ਪਤਾ ਹੀ ਕਹਿੰਦਾ ਵੀ ਆ ਨਾਲ ਵਾਲਾ ਬੰਦਾ ਬਾਹਲਾ ਬੋਲਦਾ ਜਿਹੜਾ ਬੰਦਾ ਕਰਦਾ ਨਸ਼ਾ ਜਿਹੜਾ ਬੰਦਾ ਛੱਡੀ ਵਾ ਉਹ ਬੋਲਦਾ ਨੀਗਾ ਤਾਰਕ ਨੂੰ ਐਂ ਲੱਗਦਾ ਵੀ ਇਹ ਬੰਦੇ ਸਫਾਈਆਂ ਦੇ ਜਾਂਦੇ ਨੇ ਬੋਲੀ ਤਾਂ ਜਾਂਦੇ ਹੁਣ ਨਾਲ ਨਾਲ ਜਿਵੇਂ ਪੁੱਛਦੇ ਆ ਯਾਰ ਯਾਰ ਪੁੱਛਣ ਨੂੰ ਯਾਰ ਉਹ ਆਪਣੇ ਦੇ ਡੀਸੀ ਲੱਗਿਆ ਬਸ ਫਿਰ ਤੂੰ ਕੀ ਬੰਦਾ ਮਾਰਦਾ ਕੋਈ ਯਾਰ ਉਹੀ ਤਾਂ ਗੱਲ ਆ ਯਾਰ ਗਰਮੀ ਆਉਂਦੀ ਆ ਨਾ ਆਪ ਨੂੰ ਤਾਂ ਹੀ ਤਾਂ ਘਰ ਛੱਡ ਕੇ ਜਾਣਾ ਪੈਂਦਾ ਨਹੀਂ ਜੀ ਕਿਹਦਾ ਕਰਦਾ ਘਰ ਛੱਡਣ ਤੇਰਾ ਯਾਰ ਆਪਦਾ ਘਰ ਆ ਤੈਨੂੰ ਕੀ ਲੋੜਾ ਮੈਂ ਤਾਂ ਫਿਰ ਆਪਣੇ ਨੂੰ ਕਹੀ ਦਿੱਤਾ ਮੈਂ ਕਿਹਾ ਵੀ ਜੋ ਤੇਰਾ ਹੋਇਆ ਨਹੀਂ ਹੁਣ ਇਹਦਾ ਤਾਂ ਕਰਨਾ ਹੀ ਆ ਗਰਮੀ 'ਚ ਗੱਲ ਨਿਕਲ ਜਾਂਦੀ ਆ ਯਾਰ ਹੁਣ ਉੱਠਦੇ ਬੈਠਦੇ ਨਸ਼ਾ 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 ਤੇਰਿਆਂ ਨੂੰ ਫਿਰ ਕਿੱਧਰ ਹੁਣ ਤੂੰ ਸਾਡਾ ਆਪਦਾ ਗਾ ਯਾਰ ਤੇਰੇ ਜਵਾਕ ਨਾਲ ਸਾਂਭਾਂਗੇ ਹੋਰ ਦੱਸ ਕਿਹਦੇ ਸਾਂਭਾਂਗੇ ਲੈ ਉਹੀ ਤਾਂ ਗੱਲ ਆ ਯਾਰ ਕੌਣ ਸਮਝਾਵੇ ਇਹਨਾਂ ਨੂੰ ਯਾਰ ਚੱਲ ਤੂੰ ਮਾਰ ਗੁੱਸੇ ਨੂੰ ਆਪਾਂ ਬੂਟ ਦੇ ਚੱਲ ਚੱਲੀ ਉੱਧਰ ਜਾ ਕੇ ਬੇਬੇ ਨਾਲ ਗੱਲਬਾਤ ਕਰ ਲਈ ਮੈਂ ਨਹੀਂ ਕਰਦਾ ਯਾਰ ਉਹ ਕਰਤਾ ਸੀ ਇੱਕ ਵਾਰੀ ਮੇਰੇ ਕਹਿਣ ਤੇ ਗੱਲ ਕਰ ਲਾ ਹੁਣ ਮੈਂ ਤੇਰੇ ਨਾਲ ਆ ਜਦੋਂ ਕੋਈ ਨਾ ਜੇ ਕੋਈ ਬਾਹਲੀ ਗੱਲ ਅੜਦੀ ਸੀ ਮੈਨੂੰ ਆਵਾਜ਼ ਮਾਰ ਲਈ ਮੈਂ ਕੋਲ
चल देख लेना तेरी भी मन लेना घरे कहू गल की बह के गल ही करनी कुछ नहीं होंगे तू समझ कर माड़ी मोटी गल जो मेरी साली मैं कह के आया गा भी ठीक है हां मैं करा रिश्ता फिर दस कौन रोक लूगा जो राजी है एक गल है यार रिश्ता तो होगा ही कमाल हो तेन की लोड आया जेडे काम आया काम करके तू जा सदा चल आया फिर चलिए उथे गल कर ली हुण जाके चल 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 कर ला चल मड़ी टिकया ना गल करी एवें यार गर्मी दवाई है ना गल सुन ला मड़ी टिकया जे तैनू ओह कोई उच्चा नहीं मैं कह भी दंदे आ तां इधरों पाई इधरों कढ़दी कह बस ठीक है यार तू करो भजन वाली गल की है किन्ना चिर तेरे मगर भजदा फिरूंगा यार मैं भी ओ यार मैं फिर आनी मी पा के छित्तर खाई जावां बैठा छित्तर खान नूं तां मैं कहिंदा ही नहीं तैनू भौं भौं तां मार दिया यार ओ यार सुन फिर आपां गलत आ आपां नूं सुननियां पैणगियां गलत कहड़े आ यार खांदे तां है नहीं कुछ ओ यार उहनां दे भाद नहीं खांदा शरीर तां टुट्टा पिआ मैनूं तां पता ना तूं खाना नशा पत्ता पूरा करी ना घरे तू माड़ा मोटा मेरी सपोर्ट भी कर गर्मी चढ़ा राजपाल राजपाल हाँ बेबे उरे आ की हो गया उरे ता जा मेरी गल सुन मैं ते काले ने कीती है करै अच्छा हाँ असि तो दोनों ने ये सोचा भाई भी आपा हरप्रीत रिश्ता नहीं लेना क्या मैं जो 6 महीने हो गए गल करी जाना ओहदे नाल तू तो पुत गल करी जाना सानू पता गा मैनू ये भी पता भी आपा सगन कीता होया गा नशा पता जे तू छड्डे तां फेर गल करिए वेख भाई मेरा तो मन डरिया पैगा मैं जदों दी उधरों आई हां ना अपने रिश्तेदारी चो मैं मर्ग तो है ते मेरा तो मन डरिया भी ओह जवाकड़ी की करूगी जे कल नूं तैनूं कुछ हो गया ओह तां ठीक है बेबे गल हुण मंदर पिया थोड़ा किसे तों ना मंगाउणा पता ही लग जूगा खांदे दा जे नशा पत्ता करदा हुण घरे तों तां डिगदा नहीं जवाब राजी रह चाहे गुस्से रह ओ बेबे एवें क्यों बिना गल तो तुसी एवें जड़ां च बैठे हो एडी तां गलबात ही नहीं कोई हुण घरे रह के भी नहीं यकीन आउंदा हुण दूते तां रब दा ना ही आ गल कले यकीन दी नहीं हैगी वी तेरे ते यकीन नहीं आउंदा तू सानू ओह सारी चीज साबित भी करके दिखा साबत हूं कि मैं आए तुम दस दो लैके तुम दस दो तेन कही है भाई छड़ दे मैं तू मगरों खा पी के आया अगली ने फिर फोन करता होगा घरे मैं हूं 15-20 दिन तो औखा हो ही जाना गा पूरा शरीर तंग है मेरा जो मैं आई हूं फिर तो मैं पहले दिन ही टप्प जाता रही ना करे जे ब्याह करा मैं ही बैठा करे देख आप कुड़ी की जिंदगी बर्बाद नहीं करनी गी एक मैं ये नहीं सोच सकती मैं कला तेरा घर बसाने वास्ते भी मैं ओरी जिंदगी खराब कर दिया भाई जे कल कोई गलबात फिर बाद च निकले तो फिर ए लाडी का घर भी पट्टिया जाऊगा ਉਹ ਨਿਕਲਦੀ ਨਹੀਂ ਗੱਲਬਾਤ ਕੋਈ ਇਦੋਂ ਬਾਅਦ ਕੋਈ ਉਲਾਂਭਾ ਨਹੀਂ ਆਉਂਦਾ ਬਸ ਹੁਣ ਮੈਂ ਕਹਿਤਾ ਨਾ ਜਿਹੜੀ ਗੱਲ ਇੱਕ ਵਾਰੀ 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 ਉਹੀ ਗੱਲਾਂ ਦੁਬਾਰਾ ਰਿਪੀਟ ਕਰੀ ਜਾਂਦੇ ਹੋ ਤੁਸੀਂ ਵੀ ਅਸੀਂ ਤਾਂ ਕਾਦੀਆਂ ਕਰੀ ਜਾਂਦੇ ਹੈਗੇ ਮੈਂ ਤਾਂ ਤੈਨੂੰ ਸਮਝਾਉਣੀ ਹੈਗੀ ਭਾਈ ਵੀ ਸਮਝ ਜਾ ਗੱਲ ਨੂੰ ਬਸ ਆਹੀ ਗੱਲ ਕਰਨੀ ਸੀ ਆਹੋ ਮੈਂ ਤਾਂ ਆਹੀ ਕਹਿਣਾ ਸੀ ਤੈਨੂੰ ਬਸ ਸਮਝਿਆ ਮੈਂ ਕੋਈ ਚੱਕਰ ਨਹੀਂ ਕਰਾ ਲੂੰਗਾ ਫਿਰ ਮੈਂ ਆਪੇ ਕਰਾ ਲੂੰਗਾ ਜੇ ਨਹੀਂ ਕਰਾਉਣਾ ਤੁਸੀਂ ਲੈ ਆਪੇ ਕਰਾ ਲੂੰਗਾ ਮੈਨੂੰ ਤਾਂ ਇਹਦੀ ਨਹੀਂ ਸਮਝ ਲੱਗਦੀ ਗੀ ਵੀ ਜਿਹੜੀ ਗੱਲ ਇਹਨੂੰ ਕਹਿੰਦੇ ਆ ਉਹ ਤਾਂ ਇਹਦੇ ਦਿਮਾਗ 'ਚ ਪੈਂਦੀ ਨਹੀਂ ਗੀ ਹੋਰ ਹੀ ਮਾਰੀ ਜਾਂਦਾ ਗਾ तेन पता चारे चक पा मूरो
की गल करा मैं दस मैं तेन कहा महा भाई इस तरह की है तो इस तरह उन्होंने दिने जवाब वो फिर जवाब वाली गल ही हूँ तू आप देखे ही आप मैं तो उदे का आप डरिया बैठा भी मुड़ के इतने ना लोगों की मूँह घास होजूगी है नाले जवाकड़ी की जिंदगी खराब होजू मुड़ के बेला हाथ नहीं आता हूँ तो एक दुख आ भी ये बिगड़िया पाया है सवेर न चार दुख हो जाएंगे ये तो गल तेरी सही हैगी हूँ मैं तो कहा कि भाई जे यही गल मैं रिश्ता लेने के है जे कल तेन कुछ हो गया मुड़ के फिर उ लाडी का घर भी नाल पट्टा जाऊगा मैं लक्षण बिगड़ गया फिर की करेगी मैं तेन गल कह मैं कहना मैं इतो बग जाना फिर कहना कि मर्जी ना करा लूंगा जा क्या करा लूंगा फिर कोई ना कोई पंज कट दूगा ये तो मैं लगा तुरंगा ही फिर देगा ना भी इसे खातर ही फिर देगा गिया मैं तेन ये कहनी सी भी आप हजे टाइम पिया गा 10-15 दिन पे ने हजे तो आप एक बार इन देख लीए वो देखी जाने महीना तो हो गया मूँह कनी का झाकी जाने झाकी तो जाने मूँह कनी कई बार ऐ हों भी आप भी ना बाली चेत फट गए जे की है छड जे हूँ करी तो जाता कहना मैं तो हूँ छड़ता सारा कुछ घर बैठा गा वो फिर आप भी तो चंगे नूं फिरदे आ रे आप कड़े कोई माड़ा करते हैं चंगे नूं आप पिटी जाने भाई हट जा बे माड़ा तो नहीं आप करते गे पर मैं तेन ये कहनी भी एक बार आप गल ढकी रहन दें बस जवाब नहीं देंगे हजे आप देख लीए 10-15 दिन हो रहे मूँह कनी चल थोड़ी मर्जी आ मैं तो बस जी गल तो डरदा वो ना मूहरे आ जे होर तो करना ही आ अगे छोटे तो कड़ा कर नहीं कर आप चंगे भी चल घर यदा भी नाल बज जूगा कर चंगे चल एक बार आप देख लें कि ना हो जवाब दे दिए तो यह भी नशे छड़ के बहजे ज अपने जवाब दिते कि ज्यादा लग जाए सारा कुछ करने तो चल देख लो जमें लोट ला दा देखना तो की है भाई मैं तो हूँ ना चिंता जी च हुई पी ना तो मैंने पता लगता भी मैं की करा भी उन्होंने मैं जवाब देव जब मैं ए दी गल सुना मैं तो समझ नहीं लगती पेगी वो बाकी लाडी ने तो कर ली तू गल मनिंदर ना की कहें उन्हों की भी राय तो फिर जरूरी है हूँ मनिंदर पुछी भाई तेरा दिल की कहता है बस मैं तो तेन ए कहना भी किसी गल जो धक्का ना करी जी गल सवेर में देनी आए वो आप ना गुनहगार बनी दू ये तो गल तेरी ठीक हैगी हूँ जो मनिंदर कुछ कहनी है मनिंदर तो एक गलते है भी ये तो नशे छड़ा नहीं गा यही छड़ा नशे वो तो आपकी गलती गलती है बस वो फिर अगले नूं हुंदा ही आदे भैन भरा दा हुण उहनूं भी आया भी मेरी भैन दा डुब जे इत्थे जिंदगी खराब हो जूगी उहदी भी इह तां गल तेरी सही है जी चल कोई नहीं वेखदी आं करां हजे आपां देखदे आं 10-15 दिन होर इहनूं की आ कोई गल राह पई जावे अपनी आहो ऐ तां हैगा चल जे छड्ड जे वधिया समां आपां तां करन नूं फिर कर देंगे आदा घर बस जू इहदा भी सवेर नूं कहण जोगा ना रहू मेरा कोई करिया नहीं तुसीं सही गल है जिदे आ गया डांग थले ओदे पता लगू आ प्यार हाय किसी का जमदे मरदे का लाडी खंग शर्म ला वीर बन के थोड़ी बहुत यार का तू ए गल कर ਭੁੱਖੀ ਮਰੀ ਸੀ ਤੈਨੂੰ ਮੈਂ ਮਾੜੀ ਮੋਟੀ ਖਵਾ ਦੀ ਉਹਨੇ ਯਾਰ ਇੰਨਾ ਹੁਣ ਮੈਥੋਂ ਨਹੀਂ ਹੱਲ ਹੁੰਦਾ ਯਾਰ ਮੇਰੇ ਵੀ ਤੂੰ ਪੂੜੇ ਕਟਾਏਗਾ ਇੱਥੇ ਮੈਂ ਸੰਗ ਸ਼ਰਮ 'ਚ ਹੀ ਮਰ ਜੂੰਗਾ ਯਾਰ ਯਾਰ ਸੰਗ ਸ਼ਰਮ ਨੂੰ ਬਈ ਤੂੰ ਮਾੜਾ ਮੋਟਾ ਸੋਚ ਕੇ ਅੰਦਰ ਗੱਲ ਕਰਿਆ ਕਰਨਾ ਯਾਰ ਇੱਥੇ ਤੁਰੇ ਫਿਰਦੇ ਹੋਣਗੇ ਕਮਾਲ ਕਰੀਏ ਨਾ ਤੈਨੂੰ ਮੈਂ ਨਸ਼ਾ ਲੈ ਤਾਂ ਤੂੰ ਐ ਮੇਰੀ ਵੀ ਜਮਾਂ ਪੱਟੀ ਮਿਸ ਕਰੇਗਾ ਕੱਲ ਨੂੰ ਉਹ ਘਰੇ ਛੱਡ ਕੇ ਵਗ ਜੂਗੀ ਫਿਰ ਦੱਸ ਕੀ ਕਰਾਂਗੇ ਉਹ ਤੇਰਾ ਘਰ ਬਸਾਉਂਦੇ ਬਸਾਉਂਦੇ ਯਾਰ ਮੈਂ ਜਾਣ ਦੇ ਫਿਰ ਬਈ ਮੈਂ ਵੀ ਤੇਰੇ ਘਰ ਦੇ ਮਾਰੇ ਤੁਰਿਆ ਫਿਰਦਾ ਮੈਨੂੰ ਐ ਤੇਰਾ ਘਰ ਬਸ ਜੂਗਾ ਕਮਾਲ ਕਰੀ ਜਾਂਦਾ ਯਾਰ ਤੂੰ ਵੀ ਯਾਰ ਯਾਰ ਮੇਰਾ ਤਾਂ ਬਸੇ ਨਾ ਬਸੇ ਹੁਣ ਤੂੰ ਪਹਿਲੇ ਹੀ ਜੇ ਲੱਕਣਾ ਦੇ ਦੇਤਾ ਫਿਰ ਕਿਹੜਾ ਘਰ ਬਸਾਉਂਗਾ ਯਾਰ ਸਮਝਦਾ ਨਹੀਂ ਇੱਕ ਤਾਂ ਤੂੰ ਗੱਲ ਕਿੱਥੋਂ ਤੇਰਾ ਮੈਂ ਨਸ਼ਾ ਪੂਰਾ ਕਰਾਂ ਕੀ ਕਰਾਂ ਖੰਡੇ ਨਾਲ ਚੜੀ ਜਾਂਦਾ ਪਿੰਡ ਵਾਲੇ ਕਹਿਣਗੇ ਵੀ ਭਰਾ ਨੇ ਭਰਾ ਵਿਗਾੜਤਾ ਤੂੰ ਮਾੜੀ ਮੋਟੀ ਸਮਝ ਗੱਲ ਨੂੰ ਇਸ ਨੂੰ
ਉਹ ਯਾਰ ਐਂ ਕਿਧਰੇ ਹੀ ਨਹੀਂ ਕੁਛ ਹੁੰਦਾ ਤੈਨੂੰ ਕਹੀ ਜਾਂਦਾ ਪੜਦੇ ਨਾ ਸੀਸੀ ਜੀ ਲਿਆ ਦੇ ਖੰਘ ਵਾਲੀ ਲੱਗੂ ਉਹਦਾ ਨਾਲ ਉਹ ਘਰੋ ਕੀ ਕਹਿ ਕੇ ਨਿਕਲਾਂਗੇ ਪਤੰਦਰਾ ਜਾਣ ਨੇ ਦਿੰਦੀਆਂ ਉਹ ਬੈਠੀਆਂ ਬਾਹਰ ਦੋਨੇ ਜਾਣੀਆਂ ਔਰ ਬਾਹਰੋਂ ਮਗਾਲਾ ਕਿਸੇ ਨੂੰ ਫੋਨ ਫਾਨ ਕਰਦੇ ਯਾਰ ਯਾਰ ਦੋਸਤ ਨੂੰ ਅੱਛਾ ਹੁਣ ਸਾਰਿਆਂ ਕੋਲੇ ਪੜਦੇ ਚੱਕ ਦੀਏ ਯਾਰ ਕਮਾਲ ਹੋਈ ਪਈ ਜਦੋਂ ਯਾਰ ਬੰਦਾ ਮਰਦਾ ਬਚਾਉਣਾ ਹੋਵੇ ਕਰਨਾ ਹੀ ਪੈਂਦਾ ਹੁੰਦਾ ਜੇ ਲੋਕਾਂ ਤੋਂ ਚੀਪੀ ਕੇ ਫੇਰ ਨਹੀਂ ਬਚਦੇ ਤੇ ਜਮਾਂ ਮਰਦਾ ਹੀ ਹੋਣਾ ਮੇਰੇ ਕੋਲੇ ਸੌਣ ਵੀ ਨਹੀਂ ਦਿੰਦਾ ਯਾਰ ਕਿਰਾ ਉਹ ਤੈਨੂੰ ਯਾਰ ਨੀਂਦ ਪਿਆਰੀ ਹੈ ਕਿ ਭਰਾ ਘਰੇ ਤਾਂ ਨਹੀਂ ਬਈ ਤੇਰਾ ਹੱਲ ਹੁੰਦਾ ਕੋਈ ਜੇ ਮੈਂ ਤੈਨੂੰ ਕਹਾਂ ਮੈਂ ਘਰੋਂ ਬਾਹਰੋਂ ਮੰਗਾ ਲੂੰਗਾ ਜਾਂ ਕਰ ਲੂੰਗਾ ਜਾਂ ਲੈ ਆਊਂਗਾ ਮੈਂ ਘਰੇ ਆ ਕੇ ਤੈਨੂੰ ਪਿਆ ਦੂੰਗਾ ਉਹ ਹੱਲ ਨਹੀਂ ਹੁੰਦਾ ਘਰੇ ਤਾਂ ਇੱਕ ਮਿੰਟ 'ਚ ਹੀ ਫੜੇ ਜਾਵਾਂਗੇ ਤਾਂ ਬਾਹਰ ਪੀ ਹੋਣੇ ਪਰ ਬਾੜੇ 'ਚ ਲੈ ਚੱਲੇ ਜਾਂਦੇ ਬਹਾਨੇ ਜਾਣ ਨਹੀਂ ਦਿੰਦੇ ਤੈਨੂੰ ਕਰਦੇ ਨਹੀਂ ਚੱਲ ਆ ਜਾ ਮਾੜਾ ਜਾ ਜਿਵੇਂ ਮੈਂ ਕਿਹਾ ਉਵੇਂ ਕਰੀ ਚੱਲੀ ਹੁਣ ਬੋਲੀ ਨਾ ਆਹ ਲੱਛਣ ਜੇ ਘੱਟ ਕਰੀ ਤੇ ਪਿੰਡਾਂ ਜਾ ਮਿਲੀ ਜਾਵੇਂ ਤੂੰ ਹੀ ਰੱਬ ਬਣਦਾ ਮੇਰੇ ਵਾਸਤੇ ਤਾਂ ਦੂਜੇ ਤਾਂ ਬੈਰੀ ਬਣ ਗਏ ਸਾਰੇ ਓਏ ਉਹ ਬੇਬੇ ਪਈ ਆ ਮਾੜਾ ਜਿਹਾ ਹਿਸਾਬ ਨਾਲ ਰਹੀ ਤੇ ਪਤਾ ਲਵਾ ਨੇ ਨਹੀਂ ਲੱਗਦਾ ਪਤਾ ਆ ਜਾ ਮੈਂ ਕਹਿੰਦਾ ਲੰਘ ਚੱਲ ਓ ਬੇਬੇ ਹਾਂ ਬਹਿ ਜਾ ਮੈਂ ਕਹਿੰਦਾ ਸੀਗਾ ਉਧਰ ਜਾਂਦੇ ਆਗੇ ਸਬਜ਼ੀ ਨੂੰ ਮੜਿਆ ਪਾਣੀ ਜਿਹਾ ਲਾ ਆਈਏ ਤੇ ਤੂੰ ਇਕੱਲਾ ਵਗ ਜਾ ਇਥੋਂ ਦੱਸ ਕੀ ਕਰਾਉਣਾ ਨਾਲ ਤੂੰ ਉਹ ਮੇਰੇ ਹੱਥ ਦੀ ਵਾਲੀ ਹੁੰਦੀ ਆ ਜਾਣਾ ਬੇਬੇ ਲੈ ਜਾਂਦੇ ਮੈਨੂੰ ਇਹਨੂੰ ਜੇ ਉਹ ਠੀਕ ਹੁੰਦਾ ਤਾਂ ਮੈਂ ਬਾਈ ਨੂੰ ਲੈ ਜਾਂਦਾ ਜਦੋਂ ਠੀਕ ਨਹੀਂ ਗਾ ਹੁਣ ਇਹਨੂੰ ਲੈ ਕੇ ਜਾਊਂਗਾ ਵੀ ਉੱਠ ਖੜੂਗਾ ਇੰਨਾ ਕਿੰਨਾ ਕੋਲ ਬੁਖਾਰ ਹੀ ਚੜਿਆ ਹੈਗਾ ਕੋਈ ਨੂੰ ਉਹਨੂੰ ਲੈ ਜਾਣਾ ਫਿਰ ਬੋਲਣ ਲੱਗ ਜੁਕ ਜੀ ਭੱਗ ਗਿਆ ਫਿਰ ਉਹਦੇ ਡਰਦੇ ਮਾਰੇ ਹੁਣ ਕੰਮ ਛੱਡ ਦੀਏ ਮੰਮੀ ਬੋਲੀ ਜਾਂਦੇ ਕੋਈ ਨਹੀਂ ਦੇਖ ਲਾਂਗੇ ਫਿਰ ਉਹ ਜਾ ਚੱਲ ਦੇਖ ਲੈ ਭਾਈ ਮਰਜ਼ੀ ਹੈ ਤੁਹਾਡੇ ਭਾਗ ਜੋ ਆਪ ਤਾਂ ਉਹਨੇ ਨਹੀਂ ਕੰਮ ਕਰਨਾ ਨਾ ਸਾਨੂੰ ਕਰਨ ਦੇਵੇ ਜੇ ਮੰਨ ਲਾ ਹੁਣ ਇਹਨੇ ਨਸ਼ਾ ਛੱਡਤਾ ਤਾਂ ਕੱਲ ਨੂੰ ਵੀ ਕੋਈ ਨਾ ਕੋਈ ਹੋਰ ਕੰਮ ਕਰੂਗਾ ਹੀ ਇਹ ਸਿੱਖੂਗਾ ਹੀ ਮਾੜਾ ਮੋਟਾ ਇਹਦੇ ਗੱਲ ਦਿਮਾਗ ਚ ਪਊਗੀ ਆਪਾਂ ਦੇ ਇੱਥੇ ਕੋਈ ਤੋ ਕਰ ਸਕਦੇ ਜੱਗ ਜਿੱਤ ਸਕਦੇ ਚੱਲ ਠੀਕ ਹੈ ਕੋਈ ਨਹੀਂ ਬਾਗ ਜੋ ਧਿਆਨ ਰੱਖੀ ਤੂੰ ਉਹ ਧਿਆਨ ਹੀ ਆ ਧਿਆਨ ਲੈ ਬਸ ਨਿਕਲ ਜੇ ਓਹੋ ਲੈ ਦੱਸ ਚੱਲ ਆ ਚਲੀਏ ਬਸ ਅਸੀਂ ਆ ਗਏ 15 20 ਮਿੰਟਾਂ ਤੱਕ ਹੀ ਪਾਣੀ ਲਾਉਣਾ ਛੱਡ ਕੇ ਮੁੜੇ ਆਉਣੇ ਆ ਚੰਗਾ ਜਵਾਕਾਂ ਨੂੰ ਭੜੀ ਹੋਈ ਪਈ ਆ ਜ਼ਿੰਦਗੀ ਯਾਰ ਚੱਲ ਬਸ ਠੀਕ ਆ ਹੁਣ ਬਚ ਗਏ ਚੱਲ ਭਈ ਕਿੱਥੇ ਲੈ ਕੇ ਜਾਂਦਾ ਇਹਨੂੰ ਅੱਜ ਤਾਂ ਦੇਖਣੇ ਪਊਗਾ ਉੱਪਰ ਜਾਂਦੀ ਹੈ ਨਾਲੇ ਪਤਾ ਲੱਗ ਜੂਗਾ ਵੀ ਕੀ ਕਰਦੇ ਕੀ ਨਹੀਂ ਕਰਦੇ ਮੰਮੀ ਨੂੰ ਭਾਣਾ ਲਾ ਕੇ ਜਾਂਦੀ ਹੈ ਮੰਮੀ ਹੂੰ ਆਕਾਸ਼ ਹੋਰੇ ਕਿੱਧਰ ਗਏ ਆ ਕੁਛ ਨਹੀਂ ਉਹ ਤਾਂ ਉੱਧਰ ਬਾੜੇ 'ਚ ਗਏ ਹੈਗੇ ਮਾੜਾ ਜਿਹਾ ਅੱਛਾ ਉਹ ਨਾ ਆਕਾਸ਼ ਐਂ ਕਹਿ ਕੇ ਗਿਆ ਸੀ ਕਹਿੰਦਾ ਚਾਹ ਲਿਆਈ ਸਾਡੇ ਪਿੱਛੇ ਹਾਂ ਅਤੇ ਮੈਂ ਚਾਹ ਲੈ ਕੇ ਜਾਵੜਾ ਫਿਰ ਮੈਂ ਜੇ ਬਣ ਗਈ ਤਾਂ ਮੈਨੂੰ ਫੜਾ ਦੇ ਮੈਂ ਲੈ ਜਾਂਦੀ ਹਾਂ ਕੋਈ ਨਹੀਂ ਓਹ ਮੰਮੀ ਤੂੰ ਤਾਂ ਥੱਕੀ ਆਈ ਆ ਕੋਈ ਗੱਲ ਨਹੀਂ ਮੈਂ ਚਲੀ ਜਾਂਦੀ ਹਾਂ ਤੂੰ ਕਿੱਧਰ ਜਾਏਂਗੀ ਚੱਲ ਕੋਈ ਨਹੀਂ ਮੈਂ ਫੜਾ ਆਉਣੀ ਹੈਗੀ ਓਹ ਮੰਮੀ ਮੈਂ ਨਾਲੇ ਜਾ ਬਲੂੰਗੀ ਨਾਲੇ ਸਬਜ਼ੀ ਤੋੜ ਲਿਆਉਂਗੀ ਕੋਈ ਤੂੰ ਆਰਾਮ ਕਰ ਲਾ ਚੱਲ ਚੰਗਾ ਜਾ ਆ ਚੰਗਾ ਮੰਮੀ ਠੀਕ ਹੈ ਮਸਾਂ ਮੰਮੀ ਨੂੰ ਮਨਾਇਆ ਤਾਂ ਚਾਹ ਦਾ ਤਾਂ ਬਹਾਨਾ ਹੀ ਸੀਗਾ ਅੱਜ ਦੇਖਦੀ ਹਾਂ ਇਹਨਾਂ ਨੂੰ ਵੀ ਕੀ ਕਰਦੇ ਕੀ ਨਹੀਂ ਕਰਦੇ ਇੱਕ ਪਾਸਾ ਕਰ ਹੀ ਦੇਣਾ ਅੱਜ ਤਾਂ ਮੈਂ